ਅਸਲਾਮ ਅਲੈਕਮ ਦੋਸਤੋ, ਸਵਾਗਤ ਹੈ ਤੁਹਾਡਾ ਫਕੀਰੀ ਰੰਗ ਚੈਨਲ ਦੇ ਵਿੱਚ। ਮੈਂ ਸਰਵ ਹਾਜ਼ਰ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਦੋਸਤਾਂ ਲਈ ਜਿਨ੍ਹਾਂ ਦੇ ਜੇਨ ਦੇ ਵਿੱਚ, ਦਿਮਾਗ ਦੇ ਵਿੱਚ ਗਲਤ ਵਿਚਾਰ ਆਉਂਦੇ ਨੇ ਇਬਾਦਤ ਵਕਤ ਜਾਂ ਫਿਰ ਉੱਦਾਂ ਤੁਰਦੇ ਫਿਰਦੇ। ਕਹਿੰਦੇ ਨੇ ਕਿ ਇਹ ਗਲਤ ਵਿਚਾਰ ਜੋ ਆਉਂਦੇ ਨੇ, ਆਪਾਂ ਇਸ ਵਿਚਾਰ ਦੇ ਮਗਰ ਲੱਗ ਕੇ ਆਪਣੇ ਆਪ ਨੂੰ, ਆਪਣੇ ਵਿਚਾਰਾਂ ਨੂੰ, ਆਪਣੇ ਦਿਮਾਗ ਨੂੰ ਗਲਤ ਪਾਸੇ ਲੈ ਜਾਂਦੇ ਹਾਂ। ਇੱਕ ਗੱਲ ਇੱਥੇ ਇਹ ਵੀ ਮੈਂ ਸਾਂਝੀ ਕਰਨੀ ਚਾਹੁੰਦਾ, ਅਗਰ ਆਪਾਂ ਕਿਸੇ ਬਾਰੇ ਗਲਤ ਸੋਚ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਆਪਣੇ ਬਾਰੇ ਵੀ ਕੋਈ ਗਲਤ ਸੋਚ ਲੈ ਕੇ ਆਊਗਾ। ਇਹ ਅੱਜ ਦਾ ਜੋ ਵਾਕਿਆ ਹੈ, ਅੱਗੇ ਆਉਣ ਵਾਲੇ ਕੁਝ ਮਿੰਟਾਂ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ, ਇਹ ਵਾਕਿਆ ਕੁਆਰਿਆਂ ਲਈ ਵੀ ਤੇ ਵਿਆਹਿਆਂ ਲਈ ਵੀ, ਦੋਨਾਂ ਦੇ ਲਈ ਹੈ। ਬਹੁਤ ਗੌਰ ਦੇ ਨਾਲ ਸੁਣਨਾ, ਇੱਕ ਇੱਕ ਗੱਲ ਸੁਣਨ ਵਾਲੀ ਹੈ। ਆਓ ਜ਼ਿਆਦਾ ਵਕਤ ਨਾ ਲੈਂਦੇ ਹੋਏ ਅੱਜ ਦਾ ਵਾਕਿਆ ਸ਼ੁਰੂ ਕਰਦੇ ਹਾਂ। ਕਹਿੰਦੇ ਨੇ ਕਿ ਇੱਕ ਹਕੀਮ ਸੀ। ਹਕੀਮ ਜੋ ਪੁਰਾਣੇ ਸਮੇਂ ਦੇ ਵਿੱਚ ਨਬਜ਼ ਦੇਖ ਕੇ ਬਿਮਾਰੀ ਦਾ ਪਤਾ ਕਰ ਲੈਂਦੇ ਸੀ ਕਿ ਇਸ ਵਿਅਕਤੀ ਨੂੰ ਕੀ ਬਿਮਾਰੀ ਹੈ। ਕਹਿੰਦੇ ਇੱਕ ਹਕੀਮ ਦੇ ਕੋਲ ਇੱਕ ਜਵਾਨ ਲੜਕੀ ਆਈ ਨਬਜ਼ ਦਿਖਾਉਣ ਦੇ ਲਈ। ਜਦੋਂ ਉਸ ਲੜਕੀ ਨੇ ਆਪਣਾ ਹੱਥ ਹਕੀਮ ਦੇ ਹੱਥ ਵਿੱਚ ਫੜਾਇਆ, ਹਕੀਮ ਸਾਹਿਬ ਨੇ ਨਬਜ਼ ਦੇਖੀ। ਜਦੋਂ ਹੱਥ ਫੜਿਆ, ਨਬਜ਼ ਦੇਖੀ ਤੇ ਦਿਮਾਗ ਦੇ ਵਿੱਚ ਗਲਤ ਵਿਚਾਰ ਆ ਗਿਆ, ਸ਼ੈਤਾਨ ਨੇ ਪੈਰਾ ਕਰ ਲਿਆ, ਗਲਤ ਪਾਸੇ ਲੈ ਗਿਆ। ਉਸੇ ਵਕਤ ਉਸ ਅੱਲਾਹ ਦੀ ਰਹਿਮਤ ਵੀ ਹੋ ਗਈ। ਕਹਿੰਦੇ ਵੇ ਖਿਆਲ ਕਰ, ਤੈਨੂੰ ਅੱਲਾਹ ਵੀ ਦੇਖਦਾ ਹੈ, ਤੂੰ ਦਿਮਾਗ ਦੇ ਵਿੱਚ ਉਸੇ ਵੇਲੇ ਗਲਤ ਵਿਚਾਰ ਆਉਣ ਦੇ ਨਾਲ ਉਸ ਮਾਲਕ ਦੀ ਵੀ ਰਹਿਮਤ ਹੋ ਗਈ, ਖਿਆਲ ਕਰ ਉਹ ਤੈਨੂੰ ਅੱਲਾਹ ਵੀ ਦੇਖਦਾ ਹੈ। ਇੱਕਦਮ ਹੱਥ ਛੱਡ ਦਿੱਤਾ, ਨਬਜ਼ ਛੱਡਤੀ, ਮਾਫੀ ਮੰਗੀ, ਦਾਤਾ ਅੱਲਾਹ ਮੇਰੇ ਤੋਂ ਗੁਨਾਹ ਹੋ ਗਿਆ ਕਿ ਮੈਂ ਹੱਥ ਫੜਿਆ, ਨਬਜ਼ ਫੜ ਕੇ ਦਿਮਾਗ ਦੇ ਵਿੱਚ ਗਲਤ ਸੋਚ ਲੈ ਕੇ ਆ ਗਿਆ। ਅੱਗੇ ਇੱਦਾਂ ਕਦੀ ਹੋਇਆ ਨੀ, ਇੰਨਾ ਅਰਸਾ ਗੁਜ਼ਰ ਗਿਆ, ਇੰਨੇ ਸਾਲ ਗੁਜ਼ਰ ਗਏ, ਮੈਂ ਕਦੀ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਲੈ ਕੇ ਅੱਜ ਕਿਵੇਂ ਆ ਗਿਆ। ਇਹ ਸੋਚ ਦੜਾਉਂਦਾ ਦਿਮਾਗ ਦੇ ਵਿੱਚ, ਤੜਕੀ ਚਲੇ ਜਾਂਦੀ ਹੈ। ਬੜਾ ਰੋਇਆ, ਉਸ ਅੱਲਾ ਦੇ ਕੋਲ ਮਾਫੀ ਮੰਗਦਾ। ਤੇ ਦੂਜੇ ਪਾਸੇ ਕੀ ਹੋਇਆ, ਉਸ ਵਕਤ ਘਰਾਂ ਦੇ ਵਿੱਚ ਪਾਣੀ ਦੇਣ ਜੋ ਆਉਂਦੇ ਹੁੰਦੇ ਸੀ ਲੋਕ, ਉਸ ਵਕਤ ਘਰਾਂ ਵਿੱਚ ਟੂਟੀਆਂ ਨਲਕੇ ਨਹੀਂ ਹੁੰਦੇ ਸੀ, ਪਾਣੀ ਲੈ ਕੇ ਲੋਕ ਆਇਆ ਕਰਦੇ, ਮਸ਼ਕਾਂ ਭਰ ਕੇ ਪਾਣੀ ਦੇ ਕੇ ਪੈਸੇ ਲੈ ਲੈਂਦੇ ਸੀ। ਤੇ ਉਸ ਹਕੀਮ ਦੀ ਘਰਵਾਲੀ ਘਰ ਦੇ ਵਿੱਚ ਹੈ, ਪਾਣੀ ਲੈ ਕੇ, ਪਾਣੀ ਵਾਲਾ ਵਿਅਕਤੀ ਮਸ਼ਕ ਲੈ ਕੇ ਜਦੋਂ ਆਇਆ ਘਰੇ ਤੇ ਉਸ ਔਰਤ ਨੂੰ ਪਾਣੀ ਫੜਾਇਆ। ਜਦੋਂ ਉਹ ਪਾਣੀ ਅੰਦਰ ਰੱਖ ਕੇ ਪੈਸੇ ਫੜਾ ਕੇ ਮੁੜਨ ਲੱਗੀ ਤੇ ਉਹਨੇ ਉਹਦਾ ਹੱਥ ਫੜ ਲਿਆ। ਤੇ ਉਹ ਅੱਲਾ ਦੀ ਮੰਨਣ ਵਾਲੀ ਉਹ ਰੂਹ ਕਹਿੰਦੀ ਵੇ ਕਾਕਾ ਸੰਗ ਕਰ, ਤੂੰ ਮੇਰਾ ਹੱਥ ਫੜ ਲਿਆ। ਉਸ ਵਕਤ ਫਿਰ ਅੱਲਾ ਨੇ ਉਸ ਵਿਅਕਤੀ ਦੇ ਦਿਮਾਗ ਦੇ ਵਿੱਚ ਪਾਇਆ, ਉਹ ਹੋਸ਼ ਕਰ ਓਏ ਕਬਲਿਆ, ਤੈਨੂੰ ਅੱਲਾ ਵੀ ਦੇਖਦਾ ਹੈ। ਜਦੋਂ ਇੰਨੀ ਗੱਲ ਹੋਈ, ਉਹ ਮਸ਼ਕ ਵਾਲਾ ਭਾਈ, ਪਾਣੀ ਵਾਲਾ ਭਾਈ ਆਪਣੇ ਘਰ ਚਲਾ ਗਿਆ। ਉਹ ਔਰਤ ਹਕੀਮ ਦੀ ਬੜਾ ਰੋਈ ਕਿ ਜ਼ਿੰਦਗੀ ਦੇ ਵਿੱਚ ਅੱਗੇ ਕਦੀ ਏਦਾਂ ਨਹੀਂ ਹੋਇਆ, ਇਹ ਬੁੱਢੇ ਬਾਰੇ ਅੱਜ ਏਦਾਂ ਕਿਉਂ ਹੋ ਗਿਆ, ਅੱਜ ਮੇਰਾ ਹੱਥ ਉਹਨੇ ਕਿਉਂ ਫੜ ਲਿਆ। ਅੱਲਾ ਤੋਂ ਮਾਫੀ ਮੰਗਦੀ ਹੈ, ਰੋਂਦੀ ਹੈ। ਦੂਸਰੇ ਪਾਸੇ ਹਕੀਮ ਦੇ ਨਾਲ ਵੀ ਏਦਾਂ ਹੋਇਆ। ਜਦੋਂ ਹਕੀਮ ਘਰੇ ਆਇਆ ਤੇ ਰੋ ਰੋ ਅੱਖਾਂ ਲਾਲ ਕੀਤੀਆਂ, ਉਹਦੀ ਔਰਤ ਉਹਨੇ ਵੀ ਰੋ ਰੋ ਕੇ ਅੱਖਾਂ ਲਾਲ ਕੀਤੀਆਂ। ਹਕੀਮ ਕਹਿੰਦਾ ਕਿ ਤੇਰੀਆਂ ਅੱਖਾਂ ਲਾਲ ਕਿਉਂ ਹੋਈਆਂ? ਉਹ ਕਹਿੰਦੀ
ਕਿੱਥੋਂ ਤੁਸੀਂ ਵੀ ਅੱਜ ਰੋਏ ਲੱਗਦੇ ਆ? ਤੁਹਾਡੀਆਂ ਅੱਖਾਂ ਕਿਉਂ ਲਾਲ ਹੋਈਆਂ? ਹਕੀਮ ਕਹਿੰਦਾ ਮੇਰੇ ਕੋਲ ਅੱਜ ਇੱਕ ਗੁਨਾਹ ਹੋ ਗਿਆ ਕਿ ਮੇਰੇ ਕੋਲ ਅੱਜ ਇੱਕ ਲੜਕੀ ਆਈ ਜੋ ਬਹੁਤ ਖੂਬਸੂਰਤ ਸੀ, ਉਸਨੇ ਆਪਣੀ ਬਾਂਹ ਮੈਨੂੰ ਫੜਾਈ। ਜਦੋਂ ਮੈਂ ਨਬਜ਼ ਦੇਖਣ ਲੱਗਾ ਹੱਥ ਫੜਿਆ ਤੇ ਸ਼ੈਤਾਨ ਮੇਰੇ ਤੇ ਹਾਵੀ ਹੋ ਗਿਆ। ਮੇਰੇ ਦਿਮਾਗ ਦੇ ਵਿੱਚ ਗਲਤ ਵਿਚਾਰ ਆ ਗਏ ਉਸ ਲੜਕੀ ਨੂੰ ਲੈ ਕੇ। ਉਸੇ ਵਕਤ ਅੱਲਾ ਦੀ ਵੀ ਰਹਿਮਤ ਹੋ ਗਈ ਕਿ ਕਮਲਿਆ ਤੈਨੂੰ ਰੱਬ ਦੇਖਦਾ, ਅੱਲਾ ਤੈਨੂੰ ਦੇਖ ਰਿਹਾ, ਕਿਹੜੇ ਪਾਸੇ ਤੁਰ ਪਿਆ? ਕਹਿੰਦਾ ਬਸ ਇੰਨੀ ਗੱਲ ਦੇ ਉੱਤੇ ਪਛਤਾਵਾ ਹੈ ਤਾਂ ਰੋਇਆ। ਕਹਿੰਦਾ ਤੂੰ ਕਾਹਤੇ ਰੋਈ? ਉਹ ਕਹਿੰਦੀ ਮੇਰੇ ਨਾਲ ਵੀ ਇੱਦਾਂ ਹੋਇਆ, ਮੇਰੀ ਵੀ ਅੱਜ ਮਸ਼ਕ ਵਾਲੇ ਨੇ ਬਾਂਹ ਫੜ ਲਈ, ਪਾਣੀ ਦੇ ਵਾਲੇ ਨੇ ਬਾਂਹ ਫੜ ਲਈ, ਤੇ ਦੋ ਹੀ ਬੜੇ ਰੋਏ। ਦੇਖੋ ਇਹਦੇ ਵਿੱਚ ਹੁਣ ਸਿੱਖਿਆ ਦੀ ਗੱਲ ਕੀ ਹੈ ਕਿ ਜੋ ਅੱਲਾ ਵਾਲੇ ਨੇ ਉਹਨਾਂ ਨੂੰ ਵੀ ਸ਼ੈਤਾਨ ਚੱਕਰ ਦੇ ਵਿੱਚ ਪਾ ਦਿੰਦਾ, ਪਰ ਫਿਰ ਵੀ ਉਹ ਅੱਲਾ ਦੀ ਰਜ਼ਾ ਅੱਲਾ ਬਚਾ ਵੀ ਲੈਂਦਾ ਆ ਕੇ। ਤੇ ਇੱਕ ਦੁਨੀਆਦਾਰੀ ਦੇ ਲਈ ਇਹ ਸੰਦੇਸ਼ ਹੈ ਕਿ ਜੇ ਕੋਈ ਵਿਆਹਿਆ ਬੰਦਾ ਕਿਸੇ ਹੋਰ ਵੱਲ ਸ਼ੈਤਾਨ ਦੇ ਬਸ ਚ ਪੈ ਕੇ ਗਲਤ ਦ੍ਰਿਸ਼ਟੀ ਲਾਉਂਦਾ ਤੇ ਉਹਦੀ ਘਰਵਾਲੀ ਦੇ ਵੱਲ ਵੀ ਕੋਈ ਗਲਤ ਦ੍ਰਿਸ਼ਟੀ ਲਾਵੇਗਾ, ਉਹਦੇ ਘਰ ਦੇ ਵਿੱਚ ਵੀ ਇਹ ਹੋਵੇਗਾ। ਇਹ ਅੱਲਾ ਦਾ ਇੱਕ ਸਮਝਾਉਣ ਦਾ ਤਰੀਕਾ, ਗਲਤ ਵਿਚਾਰਾਂ ਦਾ ਆਉਣਾ ਇਹਨੂੰ ਆਪਾਂ ਰੋਕ ਕਿੱਦਾਂ ਸਕਦੇ ਹਾਂ, ਰੋਕਣਾ ਕਿੱਦਾਂ ਇਸ ਵਿਚਾਰਾਂ ਨੂੰ ਕਿ ਉਸ ਅੱਲਾ ਦੀ ਰਜ਼ਾ ਦੇ ਵਿੱਚ ਰਹਿ ਕੇ ਕਿ ਜਦੋਂ ਕਿਤੇ ਗਲਤ ਵਿਚਾਰ ਆ ਗਿਆ ਆਪਣੇ ਦਿਮਾਗ ਨੂੰ ਇਹ ਇੱਕ ਆਰਡਰ ਕਰਨਾ, ਆਪਣੇ ਦਿਮਾਗ ਨੂੰ ਸਮਝਾਉਣਾ ਉਹ ਕਮਲਿਆ ਤੈਨੂੰ ਅੱਲਾ ਵੀ ਦੇਖਦਾ ਹੈ, ਤੈਨੂੰ ਕਿਸੇ ਨੇ ਨਹੀਂ ਦੇਖਿਆ, ਗਲਤ ਸੋਚਿਆ, ਗਲਤ ਦੇਖਿਆ, ਗਲਤ ਥਾਂ ਤੇਰੀ ਨਿਗਾਹ ਗਈ, ਤੇਰੇ ਦਿਮਾਗ ਦੇ ਵਿੱਚ ਗਲਤ ਵਿਚਾਰ ਆ ਗਏ, ਤੈਨੂੰ ਕਿਸੇ ਨੇ ਨਹੀਂ ਦੇਖਿਆ, ਕਿਸੇ ਨੂੰ ਪਤਾ ਨਹੀਂ ਲੱਗਾ, ਪਰ ਉਹ ਅੱਲਾ ਦੇਖਦਾ ਹੈ। ਅੱਲਾ ਤੋਂ ਕਿਵੇਂ ਬਚੇਗਾ, ਉਸ ਰੱਬ ਤੋਂ ਕਿਵੇਂ ਬਚੇਗਾ ਜੋ ਦਿਲ ਦੀ ਜਾਣਦਾ ਹੈ, ਦਿਲ ਦੀ ਗਹਿਰਾਈ ਦੀ ਜਾਣਦਾ ਹੈ, ਉਹ ਤੋਂ ਕਿਵੇਂ ਬਚੇਗਾ, ਤੈਨੂੰ ਕੌਣ ਬਚਾਵੇਗਾ ਉਹਦੇ ਕੋਲ? ਤੋ ਇਸੇ ਲਈ ਜਿਹੜੇ ਰੱਬ ਨੂੰ ਮੰਨਦੇ ਨੇ ਉਸ ਅੱਲਾ ਦੇ ਹੋ ਜਾਂਦੇ ਨੇ, ਉਹਨਾਂ ਦੇ ਕੋਲ ਫਿਰ ਰੱਬ ਉਹਨਾਂ ਨੂੰ ਬਚਾਉਂਦਾ ਵੀ ਹੈ, ਪਰ ਸ਼ੈਤਾਨ ਉਹਨਾਂ ਨੂੰ ਜ਼ਰੂਰ ਚੱਕਰ ਦੇ ਵਿੱਚ ਪਾਉਂਦਾ ਹੈ। ਇਸੇ ਲਈ ਅੱਜ ਦਾ ਇਹ ਵਾਕਿਆ ਮੈਂ ਆਪ ਜੀ ਨਾਲ ਸਾਂਝਾ ਕੀਤਾ ਕਿ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਹਿ ਕੇ, ਕਿਉਂਕਿ ਆਪਣੇ ਇਸ ਚੈਨਲ ਦੇ ਨਾਲ ਫਕੀਰੀ ਰੰਗ ਚੈਨਲ ਦੇ ਨਾਲ ਉਹ ਰੱਬੀ ਰੂਹਾਂ ਜੁੜੀਆਂ ਨੇ ਜੋ ਅਸਲ ਦੇ ਵਿੱਚ ਦਾਤਾ ਨੂੰ ਮੰਨਦੀਆਂ ਨੇ, ਪੀਰਾਂ ਫਕੀਰਾਂ ਦੇ ਵਿੱਚ ਵਿਸ਼ਵਾਸ ਰੱਖਦੀਆਂ ਨੇ, ਉਸ ਦਾਤਾ ਦੀ ਰਜ਼ਾ ਵਿੱਚ ਰਹਿੰਦੀਆਂ ਨੇ, ਕੁਝ ਰਹਿੰਦੀਆਂ ਨੇ, ਕੁਝ ਰਹਿਣਾ ਚਾਹੁੰਦੀਆਂ ਨੇ, ਕੁਝ ਰਹਿ ਰਹੀਆਂ ਨੇ, ਉਧਰ ਨੂੰ ਜਾ ਰਹੀਆਂ ਨੇ। ਇਸ ਲਈ ਆਪ ਦੇ ਕਹਿਣ ਤੇ ਕੁਝ ਨਾ ਕੁਝ ਨਵਾਂ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ, ਕੁਝ ਪੜ੍ਹ ਕੇ ਲੈ ਆਏਗਾ, ਕੁਝ ਸੁਣ ਕੇ ਲੈ ਆਏਗਾ, ਕੁਝ ਬਜ਼ੁਰਗਾਂ ਦੀ ਸੰਗਤ ਕਰਕੇ ਲੈ ਆਏਗਾ, ਰੋਜ਼ ਕੁਝ ਨਾ ਕੁਝ ਆਪ ਜੀ ਦੇ ਨਾਲ ਸਾਂਝਾ ਕਰਨਾ ਹੁੰਦਾ, ਆਪ ਜੀ ਦਾ ਬੜਾ ਪਿਆਰ ਹੈ। ਤੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਸ ਗੱਲ ਦੇ ਵਿੱਚ ਜੋ ਤੁਹਾਨੂੰ ਸੰਦੇਸ਼ ਮਿਲਿਆ ਕਿ ਉਹਨੂੰ ਆਪਾਂ ਜ਼ਿੰਦਗੀ ਵਿੱਚ ਲਾਗੂ ਕਰਨਾ ਜਾਂ ਨਹੀਂ ਕਰਨਾ, ਕਿਉਂਕਿ ਉਹ ਮਾਲਕ ਹਰ ਇੱਕ ਨੂੰ ਨਹੀਂ, ਕਿਉਂਕਿ ਤੁਸੀਂ ਦੇਖਦੇ ਹੋ ਇਸ ਮਾਧਿਅਮ ਦੇ ਯੂਟਿਊਬ ਦੇ ਉੱਪਰ ਬਹੁਤ ਟੌਪਿਕ ਨੇ ਜਿਨ੍ਹਾਂ ਦੇ ਉੱਤੇ ਵੀਡੀਓ ਲੱਖਾਂ ਵੀਡੀਓ ਡੇਲੀ ਅਪਲੋਡ ਹੁੰਦੀਆਂ ਨੇ, ਪਰ ਸਾਡੇ ਚੈਨਲ ਦੇ ਨਾਲ ਉਹ ਪਿਆਰੀਆਂ ਉਹ ਮਾਲਕ ਦੀਆਂ ਰੂਹਾਂ ਜੋ 1 ਲੱਖ ਤੋਂ ਜ਼ਿਆਦਾ ਨੇ ਜੁੜੀਆਂ ਹੋਈਆਂ ਨੇ ਉਹ ਦਾਤਾ ਦਾ ਸੁਣਦੀਆਂ ਨੇ, ਉਹ ਸੁਣ ਤੇ ਪਸੰਦ ਕਰਦੀਆਂ ਨੇ। ਨਹੀਂ ਤਾਂ ਬਹੁਤ ਲੋਕ ਨੇ ਜੋ ਅਣਗਿਣਤੀ ਗਲਤ ਮਲਤ ਜੋ ਵੀ ਆਉਂਦਾ ਸਾਰਾ ਕੁਝ ਸੁਣਦੇ ਨੇ ਦੇਖਦੇ ਨੇ, ਪਰ ਜੇ ਆਪਾਂ ਮਨ ਨੂੰ ਸਾਫ਼ ਰੱਖਣਾ ਤੇ ਉਹ ਦਾਤਾ ਨਾਲ ਤਾਂ ਹੀ ਜੁੜਨਾ ਪੈਣਾ। ਗਲਤ ਭਾਂਡੇ ਵਿੱਚ ਗੰਦੇ ਭਾਂਡੇ ਵਿੱਚ ਆਪਾਂ ਕੁਝ ਖਾ ਨਹੀਂ ਸਕਦੇ, ਜਿਵੇਂ ਉਸੇ ਤਰ੍ਹਾਂ ਆਪਣੇ ਗੰਦੇ ਮਨ ਦੇ ਵਿੱਚ ਗਲਤ ਮਨ ਦੇ ਵਿੱਚ ਉਸ ਦਾਤਾ ਦੀ ਰਜ਼ਾ ਜਿਹੜੀ ਉਹ ਨਹੀਂ ਹੋਵੇਗੀ, ਉਹਦਾ ਨਾਮ ਨਹੀਂ ਚੱਲੇਗਾ। ਸੋ ਇਹ ਛੋਟਾ ਜਿਹਾ ਸੰਦੇਸ਼ ਆਪ ਜੀ ਨੂੰ ਸਾਂਝਾ ਕਰਨ ਦੀ ਅੱਜ ਮਨ ਕੀਤਾ ਸੀ, ਸਾਂਝਾ ਕੀਤਾ। ਆਸ ਕਰਾਂਗਾ ਕਿ ਆਪ ਜੀ ਨੂੰ ਇਹ ਪਸੰਦ ਆਵੇਗਾ। ਤੋ ਜਲਦ ਹਾਜ਼ਰ ਹੋਵਾਂਗਾ ਇੱਕ ਹੋਰ ਨਵੀਂ ਸੋਚ ਦੇ ਨਾਲ, ਨਵੀਂ ਵੀਡੀਓ ਦੇ ਨਾਲ।
ਤੇ ਉਸ ਵਕਤ ਤੱਕ ਲਈ ਹੱਕ ਮੁਰਸ਼ਦ ਸੱਚ ਮੁਰਸ਼ਦ।